ਸਿੰਘ ਜੀ ਮਹਾਰਾਜ ਨੇ ਬੜੀ ਬਖਸ਼ਿਸ਼ ਕੀਤੀ ਹੈ ਕਿ ਸੱਚੇ ਪਾਤਸ਼ਾਹ ਨੇ ਅੱਜ ਸਾਨੂੰ ਆਪਣੇ ਚਰਨਾਂ ਚ ਬਿਠਾ ਕੇ ਪੂਰੇ ਗੁਰਮਤ ਮਰਿਆਦਾ ਨਾਲ ਸੱਚੇ ਪਾਤਸ਼ਾਹ ਨੇ ਇਸ ਵਿਸ਼ਵ ਮਾਰਗ ਚ ਚੱਲਣ ਵਾਸਤੇ ਅਸੀਸਾਂ ਦਿੱਤੀਆਂ ਨੇ, ਬਖਸ਼ਿਸ਼ਾਂ ਕੀਤੀਆਂ ਨੇ, ਇੱਕ ਦੂਸਰੇ ਨੂੰ ਮਿਲਾ ਦਿੱਤਾ ਹੈ ਔਰ ਇਸ ਸ਼ੁਕ ਤੇ ਵਾਸਤੇ ਚ ਜੋਤ ਜੋਤ ਚ ਦੋਨੋਂ ਮਿਲ ਗਿਆ। ਹੁਣ ਇਹਨਾਂ ਨੇ ਦੇਖਣਾ ਆਪਣਾ ਮਹਾਰਾਜ ਕਿਸ ਤਰ੍ਹਾਂ ਇਸ ਬਖਸ਼ਿਸ਼ ਨੂੰ ਨਿਭਾਉਣਾ ਹੈ। ਭਾਈ ਗੁਰਮੁਖਾ, ਤੂੰ ਬੀਬੀ ਦੇ ਸਰੀਰ ਵਿੱਚ ਗੁਰੂ ਨਾਨਕ ਦੀ ਜੋਤ ਦੇਖਦੀ ਆ, ਕਿਉਂਕਿ ਮਹਾਰਾਜ ਜੋਤ ਹੈ, ਸਭੇ ਜੋਤ ਜੋਤ ਹੈ, ਸੋਏ ਦਿੱਤੇ ਚਾਨਣ, ਸਭੇ ਚਾਨਣ ਹੋਈ, ਸਭੇ ਘਟ ਰਾਮ ਹੋਈ, ਰਾਮਾ ਬੋਲੇ ਰਾਮ ਬਿਨਾਂ ਤੋਂ ਹੋਈ, ਇਹਨੇ ਤੋਂ ਗੁਣਾ ਔਗੁਣ ਨਹੀਂ ਦੇਖਣੇ। ਗੁਰੂ ਨਾਨਕ ਦੀ ਜੋਤ ਸਮਝ ਕੇ ਆਪਣਾ ਸਾਥੀ ਸਮਝਣਾ ਕਿ ਮੇਰੇ ਤੇ ਜੋ ਗੁਰੂ ਨਾਨਕ ਦੀ ਜੋਤ ਹੈ, ਇਹਨੇ ਕਿਉਂ ਉਹ ਵੀ ਜੋਤ, ਉਸ ਜੋਤ ਨਾਲ ਪਿਆਰ ਕਰਨਾ ਔਰ ਇਸ ਗ੍ਰਿਸ਼ ਮਾਰਗ ਜੋ ਗੁਰੂ ਨਾਨਕ ਸੱਚੇ ਪਾਤਸ਼ਾਹ ਗੁਰਮੁਖ ਗਾਢੀ ਰਾਹ ਚਲਾਇਆ, ਉਸ ਤੇ ਚੱਲਣਾ। ਇਸ ਤਰ੍ਹਾਂ ਬੀਬੀ ਪਤੀ ਦੇ ਵਿੱਚ ਗੁਰੂ ਨਾਨਕ ਦੀ ਜੋਤ ਸਮਝ ਕੇ ਸੇਵਾ ਕਰਨੀ ਆ ਔਰ ਸਾਰਿਆਂ ਦੇ ਜੋ ਵੀ ਘਰ ਆਵੇ ਉਸ ਨੂੰ ਖਿੜੇ ਬੰਦੇ ਪਾਵੇ, ਠੰਡਾ ਗਲਾਸ ਪਾਣੀ ਦਾ ਬੁਲਾਓ, ਖਿੜੇ ਬੰਦੇ। ਇਹ ਮਹਾਰਾਜ ਸੰਜੀ ਮਹਾਰਾਜ ਕਹਿੰਦੇ ਸੀ, ਇਹਦੇ ਨਾਲ ਬਹੁਤ ਬਖਸ਼ਣ, ਜੋ ਵੀ ਘਰ ਆਵੇ, ਜੋ ਵੀ ਮਿਲਣ ਆਵੇ, ਖਿੜੇ ਬੰਦੇ ਆਓ ਜੀ ਬੈਠ। ਬਾਕੀ ਭਾਈ ਇਸ ਮਾਰਗ ਤੇ ਚੱਲਣ ਵਾਸਤੇ ਇਹ ਚਾਰ ਨਾਵਾਂ ਜਿਹੜੀਆਂ ਨੇ ਇਹਨਾਂ ਨੂੰ ਦੁਬਾਰਾ ਪੜ੍ਹੋ। ਇਹ ਜੇ ਆਪਾਂ ਦੁਨਿਆਵੀ ਤੌਰ ਤੇ ਵਿਆਹ ਕਰਨੇ ਆ ਤੇ ਚਾਰ ਨਾਵਾਂ ਪੜ੍ਹ ਲੈਂਦੇ ਹਾਂ ਮਹਾਰਾਜ ਦੇ ਨਾਲ ਜੋੜਨ ਵਾਸਤੇ ਵਿਆਹ, ਪਰ ਵਾਸਤਵ ਵਿੱਚ ਇਹ ਨਾਵਾਂ ਇਹ ਨੇ ਕਿ ਅਸੀਂ ਇਸ ਸੰਸਾਰ ਤੇ ਰਹਿੰਦੇ ਗੁਰੂ ਨਾਨਕ ਸੱਚੇ ਪਾਤਸ਼ਾਹ ਰਾਹੀਂ ਜੋਤ ਨਾਲ ਮਿਲਣਾ ਆ। ਕਿਸ ਤਰ੍ਹਾਂ ਚਾਰ ਦਰਜੇ ਨੇ ਮਿਲਣ ਦੇ, ਉਹ ਚਾਰ ਦਰਜਿਆਂ ਦੇ ਚੱਲ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਅਕਾਲ ਗੁਰੂ ਵਾਹਿਗੁਰੂ ਨਾਲ ਮਿਲਣਾ। ਇਹ ਚਾਰ ਨਾਵਾਂ ਉਹ ਨੇ ਵਿਆਹ ਨੇ, ਅਕਾਲ ਗੁਰੂ ਵਾਹਿਗੁਰੂ ਨਾਲ ਇਸ ਮਨ ਦਾ ਵਿਆਹ ਹੈ, ਸੁਰਤ ਦਾ ਵਿਆਹ ਹੈ, ਸੁਰਤ ਲੀਨ ਹੋ ਕੇ ਬਿਲਕੁਲ ਖਤਮ ਹੋ ਜਾਂਦੀ ਆ, ਫਿਰ ਅਕਾਲ ਗੁਰੂ ਦਾ ਸਰੂਪ ਬਣ ਜਾਂਦੀ ਆ। ਜਿਸ ਤਰ੍ਹਾਂ ਅੱਜ ਦੁਨਿਆਵੀ ਤੌਰ ਤੇ ਬਈ ਚਾਰ ਨਾਵਾਂ ਪੜ੍ਹਾ ਕੇ ਗੁਰੂ ਨਾਨਕ ਨੇ ਤੁਹਾਨੂੰ ਉਹਨਾਂ ਦੀ ਸੁਰਤ ਮਿਲਾ ਕੇ ਇੱਕ ਰੂਪ ਕਰ ਦਿੱਤਾ ਹੈ ਔਰ ਇਸੇ ਤਰ੍ਹਾਂ ਇੱਕ ਰੂਪ ਰਹਿਣਾ, ਕਦੇ ਇੱਕ ਦੂਸਰੇ ਦੇ ਔਗੁਣ ਨਹੀਂ ਦੇਖਣੇ, ਦੂਸਰੇ ਦੇ ਗੁਣ ਨਹੀਂ ਦੇਖਣੇ ਨੇ, ਆਪਣੇ ਔਗੁਣ ਦੇਖਣੇ ਨੇ, ਤਾਂ ਜੋ ਅਸੀਂ ਖੁਸ਼ੀ ਨਾਲ ਚੱਲ ਸਕਾਂਗੇ। ਦੂਸਰੇ ਦੇ ਔਗੁਣ ਬਿਲਕੁਲ ਨਹੀਂ ਦੇਖਣੇ, ਗੁਣ ਹੀ ਦੇਖਣੇ ਨੇ ਆਪਣੇ ਔਗੁਣ। ਬਾਕੀ ਪਈ ਸੱਚੇ ਪਾਤਸ਼ਾਹ ਜੋ ਤਿੰਨ ਮੁੱਢਲੇ ਅਸੂਲ ਨੇ, ਬੱਚੇ ਬੱਚੇ ਨੂੰ ਪਾਲਣੇ ਪੈਂਦੇ ਨੇ। ਆਨੰਦ ਕਾਰਜ ਤੋਂ ਪਹਿਲੇ ਕਈ ਕੋਸ਼ਿਸ਼ ਹੋਣੀ ਚਾਹੀਦੀ ਆ ਕਿ ਖੰਡੇ ਵਰਤੇ ਦਾ ਅਮਲ ਛਕੇ। ਉਹ ਮੈਨੂੰ ਦੱਸਿਆ ਗਿਆ ਕਿ ਦੋਨਾਂ ਬੱਚਿਆਂ ਨੇ ਛਕਿਆ। ਇਹ ਪਹਿਲਾ ਅਸੂਲ ਹੈ ਗੁਰੂ ਨਾਲ ਜੋੜਨ ਦਾ, ਗੁਰੂ ਵਾਲੇ ਬਣਨ ਦਾ, ਗੁਰਕਲਗੀਆਂ ਵਾਲੇ ਦੇ ਬਖਸ਼ੇ ਹੋਏ ਅਮਰ ਦੀ ਦਾਤ ਪ੍ਰਾਪਤ ਕਰਨੀ। ਇਹ ਬੱਚੇ ਬੱਚੀ ਤੇ ਬੜੀ ਬਖਸ਼ਿਸ਼ ਹੈ ਇਹਨਾਂ ਨੇ ਪ੍ਰਾਪਤ ਕੀਤੀ ਹੋਈ ਹੈ, ਪਹਿਲੇ ਹੀ ਕਰਨੀ ਚਾਹੀਦੀ ਹੈ। ਇਹ ਅਸੂਲ ਹੈ ਇਹਨਾਂ ਨੇ ਪਹਿਲੇ ਕਰਨੀ, ਇਸ ਤੇ ਪਹਿਲਾ ਗੁਰਮਤ ਦਾ ਮੁੱਢ ਇਹ ਹੈ। ਦੂਸਰਾ ਇਹ ਹੈ ਕਿ ਕਾਲ ਖਾਏ ਕਿ ਛੱਠੋਂ ਦੇ ਨਾਨਕ ਰਾਹ ਪਛਾਣੇ ਸੇ, ਦਮਨਾਂ ਦੀ ਕਿਰਤ ਕਰਨੀ ਸੱਚੀ ਸੁੱਚੀ ਔਰ ਫਿਰ ਕਿਰਤ ਦੇ ਵਿੱਚੋਂ ਦਸਵੰਧ ਕੱਢਣਾ,
ਦਸਵੰਧ ਕੱਢ ਕੇ ਗੁਰੂ ਵਾਲੇ ਪਾਸੇ ਲਾਣਾ, ਫਿਰ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦਾ, ਉਹ ਮਾਰਗ ਦੱਸਦਾ, ਗੁਰਮਤ ਗਾਡੀ ਰਾਹ ਦਾ ਦੱਸਦਾ। ਜਿਹੜੀ ਨਿਰੰਕਾਰ ਦੇ ਦੇਸ਼ ਨੂੰ ਛੜਕ ਜਾਂਦੀ ਆ ਇਸੇ ਸਰੀਰ ਦੇ ਵਿੱਚ, ਉੱਥੇ ਫਿਰ ਸੁੱਧ ਨੂੰ ਕਿਸ ਤਰ੍ਹਾਂ ਚਲਾਣਾ ਆ? ਦੋਨਾਂ ਜਣਿਆਂ ਰਲ ਕੇ ਮਹਾਰਾਜ ਨੇ ਫਰਮਾਇਆ ਆ ਕਿ ਇਹ ਸਿੱਖ ਤੁਸੀਂ ਇੱਕ ਜੋਤ ਇੱਕ ਰੂਪ ਬਣ ਗਏ ਹੋ, ਦੋਨਾਂ ਜਣਿਆਂ ਮਿਲ ਕੇ ਉਹ ਸਤਿਗੁਰ ਦਾ ਜੋ ਸਿੱਖ ਖਾਏ ਸੋ ਭਲ ਕੇ ਉੱਠਿਆ ਨਾਮ ਤੇ ਆਵੇ ਉਤਰਾ ਦੋਖ ਲੈ ਜਾਵੇ ਚੜੇ ਦੇ ਉੱਪਰ ਮੰਗੇ ਇਸ ਗੁਰਸਿੱਖ ਕੀ ਜੋ ਆਪ ਜਪੇ ਇਸ ਮਾਰਗ ਤੇ ਚੱਲਣਾ ਪਈ। ਇਸ ਮਾਰਗ ਤੇ ਚੱਲਣ ਵਾਸਤੇ ਇਹ ਵੀ ਆਵਾਜ਼ ਕਹਿੰਦੇ ਭਲਕਾ ਭਲਕੇ ਉੱਚਾ ਨਾਮ ਧਿਆਵੇ ਉੱਤਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ ਅੰਮ੍ਰਿਤਸਰ ਨਾਵੇ ਸਹੀ। ਤੁਹਾਡਾ ਅੰਮ੍ਰਿਤ ਵੇਲਾ ਜਿਹੜਾ ਆ ਸੂਰਜ ਚੜ੍ਹ ਤੋਂ 3 ਘੰਟੇ ਪਹਿਲੇ ਦਾ ਗ੍ਰਿਸ਼ਤੀਆਂ ਦਾ ਜਿਹੜੇ ਗ੍ਰਿਸ਼ਤ ਮਾਰਗ ਪ੍ਰਵੇਸ਼ ਕਰਕੇ ਜਿਹੜੇ ਬਈ ਨਾਮ ਬਾਣੀ ਵੱਲ ਲੱਗੇ ਨੇ ਸਭ ਕੁਛ ਛੱਡ ਕੇ ਸੇਵਾ ਚ ਲੱਗੇ ਨੇ ਉਹਨਾਂ ਦਾ ਅੰਮ੍ਰਿਤ ਵੇਲਾ ਤੇ ਰਾਤ ਦੇ 12 ਵਜੇ ਤੋਂ ਸ਼ੁਰੂ ਹੋ ਜਾਂਦਾ ਆ। ਪਰ ਤੁਹਾਡਾ ਕ੍ਰਿਸ਼ਤੀਆਂ ਦਾ ਵੇਲਾ ਬੇਟਾ ਸੂਰਜ ਚੜ੍ਹ ਤੋਂ 3 ਘੰਟੇ ਕਮ ਸੇ ਕਮ 3 ਘੰਟੇ ਪਹਿਲੇ ਉੱਠਣਾ, ਇਸ਼ਨਾਨ ਕਰਨਾ। ਇਸ਼ਨਾਨ ਇੱਕੋ ਹੀ ਅੰਮ੍ਰਿਤ ਵੇਲੇ ਦਾ ਆ, ਬਾਕੀ ਦਿਨ ਪਿੰਡਾਂ ਧੋਣਾ ਆ, ਜਿੰਨਾ ਮਰਜ਼ੀ ਧੋਂਦੇ ਰਹੀਏ ਇਸ਼ਨਾਨ ਸਵੇਰੇ ਜ਼ਰੂਰ ਕਰਨਾ, ਜਿਹਦਾ ਫਲ ਮਿਲਦਾ ਆ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ ਮਨ ਧਨ ਪਏ ਰੂਪਾ। ਫਿਰ ਉਸੇ ਤਰ੍ਹਾਂ ਹੀ ਮਹਾਰਾਜ ਨਿਤ ਨੇ ਬਾਣੀਆਂ ਦਾ 5 ਬਾਣੀਆਂ ਦਾ ਨਿਤ ਨੇ ਜਿਸ ਤਰ੍ਹਾਂ ਤੁਹਾਨੂੰ ਅੰਮ੍ਰਿਤ ਛਕਾਉਣ ਵੇਲੇ ਜੋ ਸੂਰ ਦੱਸੇ ਸੀ ਉਹ ਪਾਲਣ ਕਰ ਲੈਣੇ। ਔਰ ਇਹ ਮਹਾਰਾਜ ਗੁਰੂ ਰਾਮਦਾਸ ਜੀ ਨੇ ਬੜੀ ਸੋਹਣੀ ਗੁਰਮਤਿ ਗਾਡੀ ਲਾਇਆ ਸੀ ਰਹਿਣੀ ਦੱਸੀ ਆ, ਜਿਹੜੀ ਦਰਜਿਆ ਗੁਰੂ ਗ੍ਰੰਥ ਸਾਹਿਬ ਦੀ ਸਿੱਖ ਦੀ ਰਹਿਣੀ, ਇਹਨੂੰ ਯਾਦ ਕਰ ਲਓ ਔਰ ਇੱਥੇ ਚੱਲ ਚੱਲਦਿਆਂ ਫਿਰਦਿਆਂ ਕੰਮ ਕਰਦਿਆਂ ਨਾਮ ਜਪਣਾ ਪਈ। ਬਾਕੀ ਤੁਹਾਡੀ ਤੇ ਅੱਜ ਬੜੀ ਖੁਸ਼ੀ ਦੀ ਗੱਲ ਹੈ ਵੀ ਇਸ ਤੋਂ ਆਪਾਂ ਸਭ ਸਿੱਖੀਏ, ਇਸ ਨੂੰ ਪ੍ਰਚਾਰੀਏ, ਹੋਰਨਾਂ ਨੂੰ ਵੀ ਸਮਝਾਈਏ ਕਿ ਕਿਸ ਤਰ੍ਹਾਂ ਅੱਜ ਗੁਰਮਤ ਦੇ ਵਿੱਚ ਇਹਨਾਂ ਦਾ ਗੁਰਮਤ ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੱਸੇ ਹੋਏ ਮਾਰਗ ਨਾਲ ਸ਼ਾਦੀ ਹੋ ਰਹੀ ਆ। ਬੱਚੇ ਨੇ ਨਾ ਤਾਂ ਕੋਈ ਕਲਗੀ ਲਾਈ ਆ, ਨਾ ਕੋਈ ਸਿਹਰਾ ਬੰਨਿਆ, ਤੇ ਪੁਰਾਣਾ ਰਿਵਾਜ ਬੇਦਾਂ ਦੇ ਵਕਤ ਪਤਾ ਨੀ ਕਦੋਂ ਚੱਲਿਆ ਸੀ, ਮੈਨੂੰ ਤੇ ਸਮਝ ਨਹੀਂ ਲੱਗਦੀ। ਔਰ ਨਾ ਹੀ ਬੱਚੀ ਨੇ ਕੋਈ ਗਹਿਣੇ ਪਾਏ ਨੇ, ਨਾ ਹੀ ਬੱਚੀ ਨੇ ਕੋਈ ਸ਼ਿੰਗਾਰ ਕੀਤਾ ਹੈ। ਇਹ ਨਾਲ ਗੁਰੂ ਸਾਹਿਬ ਦੀਆਂ ਬਖਸ਼ਿਆਂ ਮਿਲਦੀਆਂ ਨੇ, ਕਾਲ ਪੁੱਜੇ ਬਖਸ਼ਿਆਂ ਮਿਲਦੀਆਂ ਨੇ। ਪਹਿਲੀ ਵੱਡੀ ਮਿਸਾਲ ਆ ਕਿ ਜਦੋਂ ਮਾਤਾ ਗੰਗਾ ਜੀ ਦੇ ਕੋਲ ਕੋਈ ਔਲਾਦ ਨਹੀਂ ਸੀ ਤੇ ਗੁਰੂ ਅਰਜਨ ਦੇਵ ਜੀ ਕੋਲ ਜਾ ਕੇ ਰੋਈ, ਲੰਬੀ ਸਾਖੀ ਆ ਜਿਹੜੇ ਬੱਚੇ ਮਿਹਣੇ ਬੱਚੇ ਔਂਤਰੇ ਜਾਣਗੇ, ਭਰਾ ਦੀ ਘਰ ਵਾਲੀ ਨੇ ਮਿਹਣੇ ਮਾਰੇ ਗੁਰੂ ਅਰਜਨ ਦੇਵ ਜੀ ਦੇ ਸਿੱਧੀ ਹੈ ਜਾ ਕੇ ਰੋਈ, ਮਹਾਰਾਜ ਮੇਰੀ ਕੋਲ ਬਖਸ਼ਿਸ਼ਾ ਕਰੋ, ਤੁਸੀਂ ਲੋਕਾਂ ਦੀ ਧੋਲੀਆਂ ਭਰਦੇ ਮੇਰੀ ਕੋਲ ਨੀ ਭਰਦੇ। ਮਹਾਰਾਜ ਜੀ ਮਹਾਰਾਜ ਜਾਣਦੇ ਸੀ ਕਿ ਗੁਰੂ ਹਰਗੋਬਿੰਦ ਜੀ ਨੇ ਆਉਣਾ ਆ, ਉਹ ਬਾਹਰ ਦੇ ਸਕੂਲ ਪੀਰ ਨੇ ਆਉਣਾ ਆ, ਗੁਰੂ ਅਰਜਨ ਦੇਵ ਜੀ ਨੂੰ ਪਤਾ ਸੀ, ਪਰ ਤੱਕ ਮਗਰ ਮਾਤਾ ਜੀ ਨੇ ਹੌਸਲਾ ਨਹੀਂ ਸਿਆਂਦਾ, ਸਮਝ ਨਹੀਂ ਸਿਆਂਦੀ ਕਿ ਆਏਗਾ ਜਾਂ ਨਹੀਂ ਆਏਗਾ। ਕਹਿੰਦੇ ਮਹਾਰਾਜ ਭਰੋ, ਉਹਨਾਂ ਕਿਹਾ ਜਾ ਜੇ ਬਖਸ਼ਿਸ਼ ਲੈਣੀ ਆ ਤਾਂ ਆਪਣੇ ਗੁਰੂ ਨਾਨਕ ਗੁਰੂ ਕਲਗੀਆਂ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਗੁਰਸਿੱਖ ਜੋ ਬਾਬਾ ਬੁੱਢਾ ਜੀ ਆ ਉਹਨਾਂ ਕੋਲ ਜਾ ਕੇ ਬਖਸ਼ਿਸ਼ ਲੈ, ਉਹ ਦੇਣਗੇ। ਬੜੀ ਹੈਰਾਨ ਹੋਈ ਕਿ ਮੈਨੂੰ ਅਟਾਲ ਦਿੱਤਾ, ਸਿੱਖ ਵੱਲ ਤੋੜ ਦਿੱਤਾ, ਪਰ ਫਿਰ ਵੀ ਕਿਉਂਕਿ ਮਹਿਲ ਸਾਹਿਬ ਭਾਈ ਦੰਬੀ ਸਾਖੀ ਆਪਾਂ ਨੁਕਤਾ ਲੈਣਾ, ਉਸਨੇ ਕਿਹਾ ਉਹਨਾਂ ਨੂੰ ਜਾ ਕੇ ਪ੍ਰਸ਼ਾਦਾ ਛਕਾ, ਫਿਰ ਉਹਨਾਂ ਤੋਂ ਬਖਸ਼ਿਸ਼ ਲੈ ਗੁਰੂ ਅਰਜਨ ਦੇਵ ਜੀ ਨੇ ਕਿਹਾ। ਕਈਆਂ ਸਨ ਉਹਨਾਂ ਨੂੰ ਕਿਹਾ ਪਕਵਾਨ ਬਣਾਓ, ਉਹਨਾਂ ਨੇ ਪਕਵਾਨ ਬਣਾਏ, ਰੋਟੀ ਬਣਾਈ, ਆਪ ਮਾਤਾ ਜੀ ਨੇ ਕੁਛ ਸੇਵਾ ਨਹੀਂ ਕੀਤੀ, ਆਪ ਉਸਨੇ ਗੁਰੂ ਸਾਹਿਬ ਦੇ ਮਹਿਲ ਬਣ ਕੇ ਬੈਠੇ। ਇਹ ਨੁਕਤਾ ਲੈਣ ਵਾਲੀ ਗੱਲ ਹੈ। ਫਿਰ ਸਵੇਰੇ ਰਥ ਬਣਾਇਆ, ਰਥ ਸ਼ਿੰਗਾਰਿਆ, ਆਪ ਵੀ ਬੜੇ ਸੋਹਣੇ ਕੱਪੜੇ ਪਾਏ, ਗਹਿਣੇ ਲੱਟੇ ਪਾਏ, ਗਹਿਣਿਆਂ ਨਾਲ ਲੱਗ ਕੇ
ਸੋਹਣੇ ਕੱਪੜੇ ਪਾ ਕੇ ਰਾਤ ਤੇ ਬਹਿ ਕੇ ਘੁੰਗਰੂ ਰਾਤ ਰਾਤ ਬੰਨੇ ਹੋਏ ਘੁੰਗਰੂ ਛੰਡ ਛੰਡ ਚੱਲਦੇ ਸੀ। ਰਾਤ ਹਵਾ ਜੁੜਦਾ ਜਾਂਦਾ ਸੀ, ਨਾਲ ਦਾਸੀਆਂ ਬੈਠੀਆਂ ਹੋਈਆਂ ਸੀ, ਪ੍ਰਸ਼ਾਦਾ ਦਾਸੀਆਂ ਨੇ ਜੋਗਿਆ ਹੋਇਆ ਸੀ, ਗੁਰੂ ਸਾਹਿਬ ਦੇ ਮਹਿਲ ਗੁਰੂ ਸਾਹਿਬ ਦੇ ਮਹਿਲ ਬਣ ਕੇ ਬੈਠੇ ਹੋਏ ਸੀ, ਜਾ ਕੇ ਬਣ ਕੇ ਨਹੀਂ ਸੀ ਬੈਠੇ। ਜਾ ਕੇ ਜਿਉਂ ਰਾਤ ਚੱਲਦਾ ਗਿਆ ਤੇ ਬਾਬਾ ਜੀ ਨੇ ਦੂਰੋਂ ਦੇਖਿਆ ਧੂੜ ਬੜੀ ਉੱਡਦੀ ਹੈ। ਪੁੱਛਿਆ ਸੇਵਾਦਾਰਾਂ ਨੂੰ ਕੀ ਗੱਲ, ਧੂੜ ਬੜੀ ਉੱਡਦੀ ਹੈ, ਮਹਾਰਾਜ ਗੁਰੂ ਦੇ ਮਹਿਲ ਆ ਰਹੇ ਨੇ, ਸਹਿਜ ਤੁਹਾਡੇ ਬਾਬਾ ਜੀ ਦਾ ਦਰਬਾਰ, ਇਹਨਾਂ ਨੂੰ ਕੀ ਭਾਜੜ ਪੈ ਗਈ ਆ। ਵਾਹਿਗੁਰੂ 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 ਪੂਰਨ ਬ੍ਰਹਮਦਾਨੀ ਦੇ ਅੰਦਰੋਂ ਭਾਜੜ ਨਿਕਲ ਗਈ, ਕਿਉਂਕਿ ਜਿਸ ਤਰ੍ਹਾਂ ਦਾ ਦੇਖਿਆ ਸੀ ਉਸ ਟਾਈਮ ਨਿਕਲ ਗਿਆ, ਜਿਸ ਤਰ੍ਹਾਂ ਦਾ ਮਾਹੌਲ ਸੀ। ਜਾ ਕੇ ਜਿਹੜੇ ਮਾਤਾ ਜੀ ਨੇ ਜਾ ਕੇ ਬੜੇ ਮਾਰ, ਬਾਬਾ ਜੀ ਨੇ ਬੜਾ ਸਤਿਕਾਰ ਕੀਤਾ, ਮਾਤਾ ਜੀ ਖੜੇ ਹੋ ਕੇ ਮਿਲੇ ਤੇ ਬਾਬਾ ਜੀ ਨੂੰ, ਬਾਬਾ ਜੀ ਨੇ ਉੱਤੇ ਬੁਲਾ ਕੇ ਬੈਠ ਕੇ ਭਗਵਾਨ ਜਿਹੜੇ ਸੀ ਬਾਬਾ ਜੀ ਨੂੰ ਕਿਹਾ, ਬਾਬਾ ਜੀ ਨੇ ਕਿਹਾ ਨਹੀਂ ਸੰਗਤ ਦੇ ਵਰਤਾ ਗਏ ਸਨ ਆਪ ਜੀ, ਬਾਬਾ ਜੀ ਵਰਤਾ ਕੇ ਆ ਗਈ, ਆ ਕੇ ਬੜੀ ਨਿਰਾਸ਼ ਆਈ, ਗੁਰੂ ਸਾਹਿਬ ਕੋਲ ਫੇਰ ਆਈ, ਨਮਤਾ ਲੈਣ ਵਾਲਿਆ ਬੀਬੀ ਸਾਰੇ ਆਪਾਂ ਪ੍ਰੇਮੀ ਸਾਰੇ, ਤੇ ਗੁਰੂ ਸਾਹਿਬ ਦੀ ਬਖਸ਼ਿਸ਼ ਕਿਸ ਤਰ੍ਹਾਂ ਲੈਣੀ ਆ, ਕਿਸ ਤਰ੍ਹਾਂ ਗਰੀਬੀ ਹਿਰਦੇ ਹੋਏ, ਨਿਮਨਤਾ ਹੋਏ, ਸੇਵਾ ਭਾਵ ਹੋਏ, ਮਹਾਰਾਜ ਦੀ ਬਖਸ਼ੀਆਂ ਹੀ ਬਖਸ਼ੀਆਂ, ਨੌ ਨੀਤੀਆਂ 18 ਨੀਤੀਆਂ ਪਿੱਛੇ ਲੱਗੀਆਂ। ਫਿਰ ਆਏ ਤੇ ਰੋ ਪੈ ਗੁਰੂ ਸਾਹਿਬ ਕੋਲ, ਮਹਾਰਾਜ ਮੈਂ ਤੇ ਗਈ ਸੀ ਉੱਥੇ ਸ਼ਰਾਪ ਮਿਲ ਗਿਆ, ਉਹ ਕਹਿੰਦੇ ਨੇ ਕੀ ਭਾਜੜ ਪੈ ਗਈ ਗੁਰੂ ਦੇ ਮਹਿਲਾਂ ਨੂੰ, ਗੁਰੂ ਸਾਹਿਬ ਕਹਿੰਦੇ ਭਾਜੜ ਪੈਣੀ ਆ, ਤੇ ਪੂਰਨ ਗੁਰਮੁਖ ਦਾ ਗੁਰਸਿੰਘ ਦਾ ਵਾਕ ਨਿਕਲਿਆ ਪੂਰਾ ਮਨਾਇਆ, ਤੇ ਫਿਰ ਹੋਈ ਕਿਤੇ ਮਹਾਰਾਜ ਫੇਰ ਕੀ ਹੋਏਗਾ, ਕਹਿੰਦੇ ਮਹਾਰਾਜ ਫਿਰ ਕਹਿੰਦੇ ਫਿਰ ਕਹਿਣ ਲੱਗੀ ਮਹਾਰਾਜ ਮੇਰਾ ਕੀ ਬਣੇਗਾ, ਮੇਰੀ ਭੁੱਖ ਕਿਸ ਤਰ੍ਹਾਂ ਹਰੀ ਹੋਏਗੀ, ਕਹਿੰਦੇ ਫਿਰ ਤੂੰ ਮਹਿਮਾਨ ਹੀ ਬਣ ਕੇ ਜਾ, ਭਾਈ ਗਰੀਬ ਬਣ ਕੇ, ਸੇਵਾਦਾਰ ਬਣ ਕੇ, ਦਾਸੀ ਬਣ ਕੇ ਜਾ, ਔਰ ਆਪਣਾ ਆਪ ਤਿਆਰ ਕਰ ਭੋਜਨ। ਅੱਜ ਅਸੀਂ ਕੀ ਕਰਦੇ ਹਾਂ, ਵਾਹਿਗੁਰੂ ਬਖਸ਼ੇ ਗੁਰਦੁਆਰਾ ਦੇ ਭੋਜਨ ਬਾਹਰ ਹਲਵਾਈਆਂ ਤੋਂ ਬਣਾ ਕੇ ਲਿਆਉਂਦੇ। ਮਹਾਰਾਜ ਨੇ ਕਿਹਾ ਤੂੰ ਆਪ ਭੋਜਨ ਤਿਆਰ ਕਰ, ਮਿੱਸਾ ਪ੍ਰਸ਼ਾਦਾ ਤਿਆਰ ਕਰ, ਮਾਤਾ ਜੀ ਨੇ ਆਪ ਤਿਆਰ ਕੀਤਾ, ਤਿਆਰ ਕਰ ਸਵੇਰੇ ਉੱਠੇ, ਇਸ਼ਨਾਨ ਕੀਤਾ, ਨਿਤਨੇਮ ਕੀਤੀ, ਫਿਰ ਨਿਤਨੇਮ ਕਰਨ ਤੋਂ ਬਾਅਦ ਵਾਹਿਗੁਰੂ ਮੰਤਰ ਜਾਪ ਕਰਨ ਤੋਂ, ਨਿਤਨੇਮ ਕਰਨ ਤੋਂ ਬਾਅਦ ਚੌਂਕਾ ਆਪ ਕੀਤਾ, ਫਿਰ ਆਪ ਤਿਆਰ ਕੀਤਾ, ਬੜੇ ਪ੍ਰੇਮ ਨਾਲ ਮਿੱਠੇ ਪ੍ਰਸ਼ਾਦੇ ਬਣਾਏ, ਨਾਲ ਗੱਠਾ ਲਿਆ, ਮੱਖਣ ਲਿਆ, ਨਾਲ ਲੱਸੀ ਗਈ, ਸਿਰ ਤੇ ਚੁੱਕ ਗਈ ਪੈਦਲ ਬਾਬਾ ਬੁੱਢਾ ਜੀ ਦੀ ਡੀਡ ਨੂੰ ਚੱਲ ਗਈ, ਜਿੱਥੇ ਮਹਾਰਾਜ ਰਾਜ ਸੀ ਬਾਬਾ ਜੀ, ਬੜੇ ਨਿਮਾਣੇ ਹੋ ਗਏ, ਵਾਹਿਗੁਰੂ ਬਖਸ਼ਿਸ਼ਾਂ ਦੇ ਭੰਡਾਰ ਖੁੱਲ ਜਾਂਦੇ ਨੇ ਭਾਈ। ਜਿਹਨੇ ਗਏ ਜਾ ਕੇ ਬਾਬਾ ਜੀ ਕੋਲ ਗਏ ਤੇ ਬਾਬਾ ਜੀ ਖੇੜੇ ਮੱਥੇ ਉੱਠੇ ਹੋਏ, ਕਿਉਂਕਿ ਅੰਦਰ ਕਾਹ ਤੋਂ ਵਸ ਰਿਹਾ ਸੀ, ਉਹਨੇ ਉੱਚੀ ਖਤਮ ਹੋ ਚੁੱਕੀ ਸੀ, ਪਰ ਮਾਤਾ ਜੀ ਦੀ ਉੱਡ ਛੁੱਟੇ ਸੀ, ਜਾ ਕੇ ਬਣ ਕੇ ਗਏ, ਨਿਮਾਣੀ ਹੋ ਕੇ ਗਈ, ਬਾਬਾ ਜੀ ਖੜੇ ਹੋ ਗਏ ਔਰ ਕਹਿਣ ਲੱਗੇ ਮਾਤਾ ਜੀ ਮੈਨੂੰ ਬਹੁਤ ਭੁੱਖ ਲੱਗੀ, ਮੈਨੂੰ ਪ੍ਰਸ਼ਾਦਾ ਦਿਓ, ਬਹੁਤ ਭੁੱਖ ਲੱਗੀ, ਪਹਿਲੇ ਦਿਨ ਬਿਲਕੁਲ ਨਹੀਂ ਛਕਿਆ, ਪ੍ਰਸ਼ਾਦਾ ਲਿਆ, ਮਿਸਾ ਪ੍ਰਸ਼ਾਦਾ ਨਾਲ ਇਕੱਠਾ ਲਿਆ, ਮੁੱਕਾ ਮਾਰਿਆ, ਕਹਿੰਦੇ ਇਹ ਜਿਹਾ ਸੂਰ ਪੈਦਾ ਹੋਏਗਾ ਜਿਹੜਾ ਤੁਰਕਾਂ ਦੇ ਸਿਰ ਪਰ ਸ਼ੀਸ਼ਾ ਦੇ ਗਏ, ਪਤਾ ਸੀ ਬਾਬਾ ਜੀ ਨੂੰ ਵੀ ਆਉਣਾ ਹੈ, ਗੁਰੂ ਹਰਗੋਬਿੰਦ ਜੀ ਨੇ ਉਹਨਾਂ ਦੇ ਗੁਣਾਂ ਦਾ ਪ੍ਰਗਟ ਕਰਦੇ ਨੇ, ਐਸਾ ਹੋਏਗਾ, ਐਸਾ ਦੂਰਬੀਨ ਹੋਏਗਾ ਭਾਈ, ਬਖਸ਼ਾਂ ਦੇ ਭੰਡਾਰ ਭਰ ਕੇ, ਚੋਲੀਆਂ ਭਰ ਕੇ ਮਾਤਾ ਜੀ ਘਰ ਆ ਗਏ। ਮਾਂ ਜਿਹਨੇ ਗੁਰੂ ਸਾਹਿਬ ਦੱਸਿਆ, ਗੁਰੂ ਸਾਹਿਬ ਦੇ ਪ੍ਰਸੰਨ ਹੋ ਗਏ, ਭਾਈ ਇਹ ਪੂਰੇ ਬ੍ਰਾਹਮਣ ਨੇ ਗੁਰਸਿੱਖ ਨੂੰ ਤੂੰ ਪ੍ਰਸੰਨ ਕੀਤਾ, ਤੇ ਭਾਈ ਬੜੀ ਖੁਸ਼ੀ ਦੀ ਗੱਲ, ਇਸ ਤਰ੍ਹਾਂ ਜਿਹੜਾ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਲੈਣ ਆਉਣਾ, ਨਿਮਾਣੇ ਬਣ ਕੇ ਆਉਣਾ, ਜਿਸ ਤਰ੍ਹਾਂ ਇਹ ਬੱਚੇ ਬੱਚੀਆਂ ਨਿਮਾਣੇ ਬਣ ਕੇ ਬੈਠੇ, ਇਹ ਜਾਚਨਾ ਕਰਦੇ ਦੋਹੀਆਂ ਕਰਦੇ, ਮਹਾਰਾਜ ਸਾਨੂੰ ਗ੍ਰਿਸ ਆਦਮੀ ਤੁਸੀਂ ਪ੍ਰਵੇਸ਼ ਕਰ ਰਹੇ ਹੋ, ਆਪਣੇ ਚਰਨਾਂ ਕਮਲ ਦੀ ਪੀਰ ਬਖਸ਼ਣਾ, ਗੁਰਮਤ ਮਾਰਗ ਤੇ ਚਲਾਉਣਾ, ਸੋਈ ਕਰਾਉਣਾ ਜੋ ਤੁਹਾਨੂੰ ਪਾਵੇ,
ਭਾਈ ਜੀ ਸਾਡੇ ਗੁਨਾਹ ਸਾਰੇ ਬੱਚੇ ਬੱਚਿਆਂ ਨੂੰ ਜਿਹੜੇ ਤੁਹਾਡੇ ਸਾਰਿਆਂ ਦੇ ਨੇ ਸਾਰਿਆਂ ਨੂੰ ਪ੍ਰੇਰੋ ਕਿ ਅਗਰ ਬਖਸ਼ਿਸ਼ ਲੈ ਰਹੀ ਆ ਜ਼ਿੰਦਗੀ ਅਗਰ ਗੁਰੂ ਨਾਨਕ ਨੂੰ ਅੰਗ ਸੰਗ ਸਹਾਈ ਕਰਨਾ ਤੇ ਇਸ ਨਾਲ ਅਗਰ ਗਰੀਬੀ ਜਨਮ ਗੁਰਦੁਆਰੇ ਆਨੰਦ ਘਰ ਕਰੀਏ ਬੜੀ ਗਰੀਬੀ ਨਾਲ ਮੈਂ ਨਿਮਤ ਰਹਾ ਕਿਉਂਕਿ ਮਹਾਰਾਜ ਦੀ ਬਖਸ਼ਿਸ਼ਾਂ ਗਰੀਬੀ ਨਾਲ ਮਿਲਦੀਆਂ ਨਿਮਰਤਾ ਨਾਲ ਮਿਲਦੀਆਂ ਭਾਈ ਮੁਨਾਫਾ ਅਰਦਾਸਾ ਕਰੀਏ ਕਿ ਸੱਚੇ ਪਾਤਸ਼ਾਹ ਇਸ ਜੋੜੀ ਨੂੰ ਮਹਾਰਾਜ ਬਖਸ਼ਿਸ਼ ਕਰੇ ਆਪਣੇ ਚਰਨਾਂ ਕਮਲ ਪ੍ਰੀਤ ਬਖਸ਼ੇ ਔਰ ਇਹਨਾਂ ਦਾ ਜੋ ਆਸਰਮ ਦਾ ਅਸੂਲ ਨੇ ਉਹ ਪਾਲਣ ਕਰਨ ਗੁਰੂ ਨਾਨਕ ਦੇ ਨਾਲ ਜੁੜਨ ਔਰ ਆਪਣਾ ਜਨਮ ਸਫਲਾ ਕਰਨ ਗੁਰਮੁਖ ਗਾਡੀ ਰਾਹ ਤੇ ਇਹ ਗੱਡਾ ਆ ਤੂੰ ਪਹੀਏ ਉਹ ਪਹੀਏ ਉਸ ਗੱਡੇ ਦੇ ਇਸ ਸੰਸਾਰ ਦੀ ਯਾਤਰਾ ਸਫਲ ਕਰਨ ਵਾਸਤੇ ਪਈ ਇਸ ਕਰਕੇ ਆਪਾਂ ਸਾਰੇ ਜਣੇ ਅਰਦਾਸ ਅੱਜ ਕਰਦੇ ਹਾਂ ਕਿ ਇਹਨਾਂ ਨੂੰ ਮਹਾਰਾਜ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਪਾ ਦੇ ਮਿਹਰ ਪ੍ਰਾਪਤ ਰੱਖੇ ਔਰ ਇਸੇ ਤਰ੍ਹਾਂ ਇਸ ਮਾਰਗ ਚਲਾਉਂਦੇ ਹੋਏ ਸੰਸਾਰ ਦੀ ਯਾਤਰਾ ਸਫਲ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।